अस्सलाम वालेकुम जी एंड प्यार भरी सत श्री अकाल आदाब। मैं हाँ थोड़ा अपना होस्ट शाहिद शबीर बाबा जी और तुसी देख रहे हो रंजीत निगारा। रंजीत निगारा इज द नॉन प्रॉफिट ऑर्गेनाइजेशन ऑफ द मिंटिका सिटी कैलिफोर्निया यूएसए। जी गुरु प्यारी संगत जी एंड पंजाबी संगत ऑल व्यूअर्स, थोड़े वास्ते एक बहुत खुशी की खबर है कि जिथे कि असी गुरद्वारा पहली पातशाही चोहा बाबा गुरु नानक साहब के उत्ते जिहड़ी सेवा चल रही है एवाक्यू ट्रस्ट प्रॉपर्टी बोर्ड के तावन के नाल और नाल दी नाल पाकिस्तान सिख गुरद्वारा प्रबंधक कमेटी के तावन के नाल, देखो जी हदबंदी जिहड़ी है वह पहला जिहड़ा रस्ता सी जिथों तुसी वीडियो देख रहे हो ये पुराना राह है गुरु घर नूं जाण वास्ते, हुण एक नवा रस्ता जिहड़ा वह कढ़िया जा रहा जिहदे रस्ते नाल ईजीली 72 सीटर गड्डी या 52 सीटर गड्डी जिहड़ी है वह थले तक जा सकेगी और पब्लिक वास्ते जिहड़ी एक्सैस है होर ज़्यादा आसान हो जाएगी, क्योंकि 192 कनाल जगह जिहड़ी है गौरमेंट ने तावन दे नाल अपना तुसी कह सकते हो कि असिस्टेंट कमिश्नर साहब डिप्टी कमिश्नर साहब और बाकी गौरमेंट जिहड़ी ऑर्गनाइजेशनस ने साड़ियां उन्होंने डिपार्टमेंट्स ने सॉरी वो जगह जिहड़ी है वह सानू डिमार्क करवा के दिती है, तो असी सारयां दे बहुत शुक्रगुजार हाँ कि ये जिहड़ियां जगह हन वो कित्थे कित्थे डिमार्क हो रही ने। आओ चलते हाँ दसते हैं कि यह नवा रस्ता जिहड़ा यह पुराना रस्ता आ रहा है जिहड़ा कि कश्मीरी गेट नूं टच करदा जाके बिल्कुल सीधा। इत्थों जिहड़ी तुसी लास्ट रिपोर्ट देखी है जिहड़े जेलम दे पत्रकार ने एक रिपोर्टर ने उन्होंने रिपोर्ट दिती है कि जिहड़ी रस्ता है वह बन रहा राजा वकास साहब ने, तुसी रंजीत निगारा दे उत्ते ही देखिया होएगा उन्हां दी रिपोर्ट, तो जगत संगत दियां दुआवां जिहड़ियां ने उह रंग लेके आ रही ने और तुसी नाल दी नाल सारा कुछ देख भी रहे हो कि आपां किस तरीके दे नाल जिहड़ी है सेवा निभा रहे हैं। इत्थों जिहड़ा अगे रस्ता चल रहा जिहड़ा बलडोज़र लग्गिया होया राह कढ़ रहा, आओ तो चलते हैं देखते चलते हैं जी। बहुत वधिया लग रहा मैनू तो इन्ना वधिया लग रहा कि एक लौंग टाइम बाद तुसी हिस्टोरिकल तत्तां दे उत्ते इन्हां चीज़ां नूं प्रिजर्व हुंदा देख रहे हो। कदे यही रस्ता जिहड़ा सी शेरशाह सूरी दे दौर दे तक यह रस्ता जिहड़ा सी चलदा सी GT रोड जिहनूं कहा जांदा सी, यह एंशियंट GT रोड है जिथों असीं हुणे आए हां जो कि सराय राज नूं मिलदा और इत्थों विचों विच रावलपिंडी और रावलपिंडी नूं मारगला पास और मारगला पास तों हुंदा होया जिहड़ा है हसन अब्दाल और हसन अब्दाल तो हुंदा है बुरहान तों तुहाडा रस्ता जिहड़ा सी इह सारा जाके पिशावर और उत्थे जाके एटलीस्ट काबल दे नाल मिल जांदा सी। इत्थों तुसी देख सकते हो कि इत्थों रस्ता जिहड़ा फिर दोबारा कर्व है साड़ी जिहड़ी मशीन है वो लगी हुई है और वो काम कर रही है। जी देखो हुण तुसी भाई साहब लगे हुए ने ये भी अपनी ड्यूटी कर रहे हैं यानी कि रस्ता जिहड़ा पधरा करन दी। मैं हाँ तुहाडा अपना होस्ट शाहिद शबीर बाबा जी और तुसी देख रहे हो रंजीत निगारा। और रंजीत निगारा अज तुहानूं की दिखा रहा है, रंजीत निगारा अज तुहानूं दिखा रहा है कि जिहड़ी रस्ते की सेवा है वो हो रही है, ठीक है जी, जिथों की एक्सैस जिहड़ी है गुरु घर वास्ते बिल्कुल ईजी हो जाएगी और बहुत वड्डी गल है कि एक नवा रस्ता जिहड़ा उहनूं कढ़ना साफ सफाई करनी उहनूं पधरा करना, क्योंकि पहला रस्ता जिहड़ा आए दिन बरसात पाणी या किले दे अंदरों जिहड़ा पाणी आउंदा है बरसात का उहदी वजह नाल रस्ता जिहड़ा वह बंद होया रहिंदा है। सो भाई साहब जिहड़े ने वह इस जगह की सफाई सुथराई कर रहे हैं साह कढ रहे हैं क्योंकि काम इत्थे बहुत करना औखा, जंगल है बिल्कुल नेड़े तेड़े पानी भी नहीं है हवा भी बंद है मौसम बरसात का है। ठीक हो जी के सब शरीफ है जी अपना के नाम है अपना कादर हन कि ग्राएं ने हो जी जिले जिले हो बहुत अच्छा बुलंदी बहुत है ना
ਇਹਦੀ ਹਾਈਟ ਬਹੁਤ ਹੈ ਨਾ ਕੰਮ ਬਹੁਤ ਸੋ ਸਫਾਈ ਵੀ ਬੜੀ ਔਖੀ ਹੈ ਪੌਦੇ ਛੋਟੇ ਬਹੁਤ ਬਹੁਤ ਔਖਾ ਕੰਮ ਹੈ ਜੀ ਹੋਰ ਸੁਣਾਓ ਆਪ ਠੀਕ ਠਾਕ ਜੀ ਬਿਲਕੁਲ ਜੀ ਆਨੇ ਹਾਂ ਜੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਅਭੀ ਆਪਕਾ ਕੀ ਖਿਦਮਤ ਕਰੀ ਬੜੀ ਮਿਹਰਬਾਨੀ ਜੀ ਭਾਈ ਸਾਹਿਬ ਦੱਸ ਰਹੇ ਨੇ ਕਿ ਬਹੁਤ ਔਖ ਹੋ ਰਹੀ ਹੈ ਕਿਉਂਕਿ ਚੜ੍ਹਾਈ ਬਹੁਤ ਜ਼ਿਆਦਾ ਹੈ ਔਰ ਉਸ ਚੀਜ਼ ਨੂੰ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਪਾਂ ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਕੰਮ ਕਰਦੇ ਹਾਂ ਤਾਂ ਸਭ ਤੋਂ ਪਹਿਲੇ ਸਾਫ਼ ਸੁਥਰਾਈ ਹੁੰਦੀ ਹੈ ਅਤੇ ਦੇਖਣ 'ਚ ਬਹੁਤ ਆਸਾਨ ਲੱਗਦਾ ਕਿ ਰਸਤੇ ਕੱਢਣੇ ਹੈ ਦੇਖੋ ਤੁਸੀਂ ਰਸਤੇ ਕੱਢਣੇ ਕਿੰਨੇ ਔਖੇ ਹੈ ਰਸਤੇ ਕੱਢਣੇ ਦੇਖ ਲਓ ਤੁਸੀਂ ਕਿੰਨੇ ਔਖੇ ਨੇ ਇੰਨਾ ਆਸਾਨ ਕੰਮ ਨਹੀਂ ਹੈਗਾ ਕਿ ਰਸਤੇ ਬਣਾਉਣੇ ਔਰ ਉਹਨਾਂ ਨੂੰ ਫਿਰ 50-50 ਫੁੱਟ ਜਗ੍ਹਾ ਜਿਹੜੀ ਉਹਨੂੰ ਸਾਫ਼ ਕਰਨਾ ਉਹਦੇ ਨਾਲ ਨਾਲ ਜਿੰਨੀ ਵੀ ਵਾਇਲਡ ਗਰੋਥ ਹੈ ਉਹਨੂੰ ਸਾਫ਼ ਕਰਨਾ ਕਾਬਲੀ ਕਿੱਕਰ ਬਹੁਤ ਜ਼ਿਆਦਾ ਉਹਦੇ ਨਾਲ ਫਿਰ ਕੰਢੇ ਬਹੁਤ ਨੇ ਹੋਰ ਇੱਥੇ ਕਹਿ ਲਵੋ ਤੁਸੀਂ ਕਿ ਲੰਟੈਨਾ ਹੈ ਲੰਟੈਨੇ ਤੋਂ ਬਾਅਦ ਕਹਿ ਲਵੋ ਤੁਸੀਂ ਇੱਥੇ ਜਿਹੜਾ ਹੈ ਨਾ ਆਪਣਾ ਸਨੱਥਾ ਹੈ ਸਨੱਥੇ ਤੋਂ ਬਾਅਦ ਇਹ ਜਿਹੜੇ ਵਾਇਲਡ ਗਰੋਥ ਹੈ ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਰਿਹਾ ਵਾਂ ਅਤੇ ਨਾਲ ਹੀ ਨਾਲ ਜਿਹੜਾ ਬੇਕੜ ਹੈ ਇਹ ਜਿਹੜੀ ਹੈ ਔਰ ਛੋਟੀ ਛੋਟੀਆਂ ਜੰਗਲੀ ਟਾਹਲੀਆਂ ਵੀ ਨਿਕਲੀਆਂ ਹੋਈਆਂ ਨੇ ਮਲਿਆਂ ਦੇ ਬੇਰ ਨੇ ਸੋ ਇਹ ਵਾਇਲਡ ਗਰੋਥ ਜਿਹੜੀ ਹੈ ਤੁਸੀਂ ਦੇਖੋ ਕਿ ਇੱਥੋਂ ਕਿਸ ਤਰੀਕੇ ਨਾਲ ਜਾ ਕੇ ਗੁਰੂ ਘਰ ਦੇ ਨਾਲ ਇਹ ਸੜਕ ਜਿਹੜੀ ਹੈ ਉਹ ਮਿਲੇਗੀ ਚੱਲਦੇ ਹਾਂ ਅੱਗੇ ਅਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਤੁਸੀਂ ਦੇਖ ਸਕਦੇ ਹੋ ਹਲੇ ਗੁਰਦੁਆਰੇ ਦਾ ਜਿਹੜਾ ਗਰਾਊਂਡ ਫਲੋਰ ਹੈ ਉੱਥੇ ਤੱਕ ਜਾਂਦਿਆਂ ਜਾਂਦਿਆਂ ਕੋਈ 150-200 ਫੁੱਟ ਹੋਰ ਹੈ ਜਿਹੜੀ ਦ੍ਰੇਸ਼ੀ ਕਰਦਿਆਂ ਹੋਇਆ ਇਹਨਾਂ ਨੇ ਰੋਡ ਨੂੰ ਥੱਲੇ ਲੈ ਕੇ ਜਾਣਾ ਵਾ ਇਟਸ ਵੈਰੀ ਮੈਂ ਕਹੂੰਗਾ ਡਿਫੀਕਲਟ ਹੈ ਬਟ ਭਾਈ ਸਾਹਿਬ ਜਿਸ ਤਰ੍ਹਾਂ ਕਹਿ ਰਹੇ ਹੈ ਕਿ ਮੈਂ 2-3 ਦਿਨ ਦੀ ਇਹ ਸਾਰੀ ਪ੍ਰੋਗਰੈਸ ਹੈ ਔਰ ਬੜੀ ਜ਼ਬਰਦਸਤ ਪ੍ਰੋਗਰੈਸ ਹੈ ਕਿ ਨਾਲ ਦੀ ਨਾਲ ਬਲੇਡ ਲੱਗਾ ਹੋਇਆ ਨਾਲ ਹੀ ਨਾਲ ਉਹਨਾਂ ਦੀ ਪੋਕਿਟ ਵੀ ਲੱਗੀ ਹੋਈ ਹੈ ਯਾਨੀ ਕਿ ਕੋਈ ਚੀਜ਼ ਸੁੱਟਣੀ ਆ ਪਾਰ ਅਤੇ ਉਹ ਵੀ ਮੈਨੂਅਲੀ ਸੋਰਾ ਸਾਰਾ ਜਿਹੜਾ ਉਹ ਮਕੈਨੀਕਲੀ ਕੰਮ ਹੋ ਰਿਹਾ ਅਤੇ ਮੈਂ ਇੱਕ ਵਾਰੀ ਫਿਰ ਇਹੀ ਕਹਾਂਗਾ ਕਿ ਥੈਂਕਸ ਟੂ ਆਲ ਔਰਗਨਾਈਜੇਸ਼ਨਸ ਐਂਡ ਡਿਪਾਰਟਮੈਂਟਸ ਆਫ ਦਾ ਗਵਰਨਮੈਂਟ ਆਫ ਪਾਕਿਸਤਾਨ ਨਾਲ ਦੀ ਨਾਲ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ੁਕਰਗੁਜ਼ਾਰ ਹਾਂ ਅਸੀਂ ਨਾਲ ਦੀ ਨਾਲ ਹੀ ਅਸੀਂ ਪਾਕਿਸਤਾਨ ਇਵਾਕੂਟਰਸ ਪ੍ਰੋਪਰਟੀ ਬੋਰਡ ਦੇ ਔਰ ਮਹਿਕਮਾ ਮਜ਼ਬੀ ਅਮੂਰ ਜੋ ਕਿ ਇੰਟਰਫੇਥ ਹਾਰਮਨੀ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕਰ ਰਿਹਾ ਹੈ ਸੋ ਇਹ ਸੀ ਅੱਜ ਦੀ ਸਾਡੀ ਰਿਪੋਰਟ ਕਿ ਵੀ ਰਸਤਾ ਜਿਹੜਾ ਕੱਲ੍ਹ ਭਾਈ ਸਾਹਿਬ ਨੇ ਰਿਪੋਰਟ ਦੱਸੀ ਸੀ ਉਸ ਤੋਂ ਅੱਗੇ ਕੀ ਚੱਲ ਰਿਹਾ ਅਸੀਂ ਤੁਹਾਨੂੰ ਉਹ ਦਿਖਾ ਰਹੇ ਹਾਂ ਇਹ ਥੱਲੇ ਦਿਖਾਓ ਜੀ ਜਿਹੜੀ ਘਾਣ ਦੀ ਬੈਲਟ ਸੀ ਕਦੀ ਇੱਥੇ ਰਿਵਰ ਘਾਣ ਚੱਲਦਾ ਸੀ ਜਿੱਥੋਂ ਕਿ ਲਾਹੌਰ ਦਰਬਾਰ ਦਾ ਪੀਣ ਵਾਲਾ ਪਾਣੀ ਜਿਹੜਾ ਸੀ ਇੱਥੋਂ ਪ੍ਰੋਵਾਈਡ ਕੀਤਾ ਜਾਂਦਾ ਸੀ ਮਹਾਰਾਜਾ ਰਣਜੀਤ ਸਿੰਘ ਨੂੰ ਠੀਕ ਹੈ ਜੀ ਕਿਸੇ ਨੇ ਪੁੱਛਿਆ ਸੀ ਕਿ ਤੁਹਾਡੇ ਨਾਲ ਕਿੱਥੇ ਦੀ ਬਲੈਸਿੰਗਸ ਤੁਹਾਡੇ ਨਾਲ ਨੇ ਅਤੇ ਉਹਨਾਂ ਨੇ ਦੱਸਿਆ ਸੀ ਕਿ ਮੇਰੀ ਪਹਿਲੀ ਪਾਤਸ਼ਾਹੀ ਦੀਆਂ ਬਲੈਸਿੰਗਸ ਮੇਰੇ ਨਾਲ ਨੇ ਯਾਨੀ ਕਿ ਬਾਬਾ ਗੁਰੂ ਨਾਨਕ ਸਾਹਿਬ ਦੇ ਹੱਥੀਂ ਨਿਕਲਿਆ ਹੋਇਆ ਜਿਹੜਾ ਚੋਹਾ ਹੈ ਸਪਰਿੰਗ ਵਾਟਰ ਹੈ ਅੰਮ੍ਰਿਤ ਕੁੰਡ ਹੈ ਉਹ ਪੀਂਦਾ ਹਾਂ ਔਰ ਉਹਦੇ ਨਾਲ ਹੀ ਮੈਂ ਇਸ਼ਨਾਨ ਕਰਦਾ ਹਾਂ ਅਤੇ ਇਸ ਲਈ ਮੈਨੂੰ ਜਲਦੀ ਕੋਈ ਬਿਮਾਰੀ ਨਹੀਂ ਲੱਗਦੀ ਔਰ ਮੈਂ ਸਿਹਤਮੰਦ ਰਹਿੰਦਾ ਵਾਂ ਅਤੇ ਇਹ ਗੱਲ ਜਿਹੜੀ ਹੈ ਲਿਖਤੀ ਰੂਪ ਦੇ ਵਿੱਚ ਪਰਸਨਲ ਡਾਇਰੀਜ਼ ਦੇ ਵਿੱਚ ਮਿਲਦੀ ਹੈ ਫਕੀਰ ਖਾਨਾ ਜਿਹੜੀ ਮਿਊਜ਼ੀਅਮ ਹੈ ਉਹਨਾਂ ਦੀ ਪਰਸਨਲ ਡਾਇਰੀ ਦੇ ਵਿੱਚ ਅਤੇ ਸੋ ਇਹ ਪਾਣੀ ਜਿਹੜਾ ਓਨਾ ਹੀ ਪਵਿੱਤਰ ਹੈ ਜਿੰਨਾ ਕਿ ਪੰਜਾ ਸਾਹਿਬ ਦਾ ਪਾਣੀ ਪਵਿੱਤਰ ਹੈ ਓਨਾ ਹੀ ਪਵਿੱਤਰ ਹੈ ਪਾਣੀ ਹੈ ਜਿੰਨਾ ਕਿ ਤੁਸੀਂ ਨਨਕਾਣਾ ਸਾਹਿਬ ਦੇ ਪਾਣੀ ਨੂੰ ਸਮਝਦੇ ਹੋ ਅਤੇ ਸੋ ਗੁਰਪਿਆਰੀ ਸੰਗਤ ਜੀ ਚੋਹਾ ਬਾਬਾ ਗੁਰੂ ਨਾਨਕ ਸਾਹਿਬ ਦੀ ਹਿਸਟਰੀ ਅਸੀਂ ਬਹੁਤ ਵਾਰੀ ਰਿਪੀਟ ਕਰ ਚੁੱਕੇ ਹਾਂ ਲੇਕਿਨ ਤੁਹਾਨੂੰ ਨਾਲ ਦੀ ਨਾਲ ਉਹਦੀ ਵੈਲਿਊ ਵੀ ਦੱਸਦੇ ਹਾਂ ਕਿ ਜਗਤ ਸੰਗਤ ਔਰ ਅਮੈਰੀਕਨ ਸਿੱਖ ਸੰਗਤ ਜਿਹੜੀ ਹੈ ਇਸ ਵੇਲੇ ਹੱਥ ਜੋੜ ਕੇ ਇਹਦੇ ਪਿੱਛੇ ਕਿਉਂ ਲੱਗੀ ਹੋਈ ਹੈ ਸਿਰਫ ਇਹ ਹੈ ਕਿ ਇਹਦੀ ਬਹੁਤ ਇੰਪੋਰਟੈਂਸ ਹੈ ਟਿੱਲਾ ਜੋਗੀਆਂ ਦੀ ਭਾਵੇਂ ਗੱਲ ਕਰੋ ਚਾਹੇ ਚੌਥੀ ਉਦਾਸੀ ਦੀ ਗੱਲ ਕਰੋ ਚਾਹੇ ਤੁਸੀਂ ਬਾਬਾ ਗੁਰੂ ਨਾਨਕ ਸਾਹਿਬ ਦੀ ਅੰਮ੍ਰਿਤ ਜਾਰੀ ਕਰਨ ਦੀ ਜਿਹੜੀ ਹੈ ਗੱਲ ਕਰੋ ਤਾਂ ਸਾਰੀਆਂ ਕੜੀਆਂ ਜਿਹੜੀਆਂ ਨੇ ਉਹ ਇੱਥੇ ਆ ਕੇ ਰੋਹਤਾਸ ਫੋਰਟ ਦੀ ਬਾਉਂਡਰੀ ਜਿਹੜੀ ਹੈ ਇਹਦੇ ਨਾਲ ਨੌਰਥ ਵਾਲੇ ਪਾਸੇ ਅਗਰ ਆ ਕੇ ਤੁਸੀਂ ਦੇਖਦੇ ਹੋ ਤਾਂ ਇਸ ਜਗ੍ਹਾ ਦੇ ਉੱਤੇ ਆ ਕੇ ਜੁੜਦੀਆਂ ਹਨ ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਰਣਜੀਤ ਨਿਗਾਰਾ ਕੀਪ ਸਪੋਰਟ ਕੀਪ ਵਾਚ ਐਂਡ ਕੀਪ ਸ਼ੇਅਰ ਅਤੇ ਨਾਲ ਦੀ ਨਾਲ ਗੁਰਪਿਆਰੀ ਸੰਗਤ ਜੀ ਇੱਕ ਹੋਰ ਤੁਹਾਨੂੰ ਗੱਲ ਦੱਸਦੇ ਚੱਲਾਂ ਕਿ ਰਣਜੀਤ ਨਿਗਾਰਾ ਦੀ ਕਿਸੇ ਕਿਸਮ ਦੀ ਕੋਈ ਬ੍ਰਾਂਚ ਵੀ ਕਿਸੇ ਵੀ ਕੰਟਰੀ ਦੇ ਵਿੱਚ ਜਿਹੜੀ ਹੈ ਉਹ ਨਹੀਂ ਚੱਲ ਰਹੀ ਨਾ ਹੀ ਬਣਾਈ ਗਈ ਹੈ ਇਹ ਸਿਰਫ ਔਰ ਸਿਰਫ ਮੰਟਿਕਾ ਸਿਟੀ ਕੈਲੀਫੋਰਨੀਆ ਸਟੇਟ USA ਤੋਂ ਹੀ ਓਪਰੇਟ ਹੋ ਰਹੀ ਹੈ ਔਰ ਸਾਡੇ ਹੈੱਡ ਜਿਹੜੇ ਨੇ ਸਤਪ੍ਰੀਤ ਸਿੰਘ ਜੀ ਨੇ ਔਰ ਉਹੀ ਤਮਾਮ ਕੰਮ ਦੀ ਦੇਖ ਰੇਖ ਕਰ ਰਹੇ ਨੇ ਪੂਰੀ ਕਮੇਟੀ ਦੇ ਜਿਹੜੇ ਨੇ ਹੈੱਡ ਨੇ ਉਹ ਨੇ ਅਗਰ ਤੁਸੀਂ ਕਿਸੇ ਕਿਸਮ ਦੀ ਕੋਈ ਤੁਹਾਨੂੰ ਕੁਐਰੀ ਹੈ ਤੁਸੀਂ ਜਾਣਨਾ ਚਾਹੁੰਦੇ ਹੋ ਤੁਸੀਂ ਈਮੇਲ ਕਰੋ ਵਟਸਐਪ ਕਰੋ ਡਾਇਰੈਕਟ ਕਾਲ ਕਰੋ
किसी भी जालसाजी तो बचण वास्ते सिर्फ और सिर्फ मंटेगा सिटी कैलिफोर्निया स्टेट यूएसए ही रबता करो, ना ही पाकिस्तान, ना ही ईस्ट पंजाब और इंग्लैंड अमेरिका या आस्ट्रेलिया किसी होर सिटी दे विच किसी होर स्टेट दे विच रणजीत निगारा दी कोई भी किसी किस्म दी ब्रांच नहीं है। रब रखा जी।